ਖਲੋ ਜਾਓ ਬਾਈ 1 ਮਿੰਟ। ਉਹ ਬਾਈ 1 ਮਿੰਟ। ਹਾਂ ਆ ਬਣਾ ਇੱਥੋਂ ਬਣਾਈ ਇੱਥੋਂ ਫੜ ਕੇ ਕਿੱਥੇ ਹੋ ਗਈ ਇਹਦਾ ਵੀ ਬਾਈ ਇੱਕ ਹੱਥ ਹੀ ਪੈਣਾ ਮੇਰੇ ਕੋਲ 2 ਹੱਥ ਤੂੰ ਹੀ ਉਹ ਰੱਸਾ ਤੂੰ ਉਧਰ ਉਹ ਥੋੜਾ ਜਿਹਾ ਰੇੜੀ ਨੂੰ ਟਾਈਟ ਕਰੋ ਯਾਰ ਰੇੜੀ ਨੂੰ ਖਿੱਚੋ ਯਾਰ ਮਾੜਾ ਜਿਹਾ ਉਹ ਰੇੜੀ ਨੂੰ ਉਧਰ ਖਿੱਚ ਕੇ ਰੱਖੋ ਥੋੜੀ ਦੱਸੀ ਬਾਈ 1 ਮਿੰਟ ਬਾਈ ਤੁਸੀਂ ਆ ਜਾ ਯਾਰ ਉਹ ਸਟਾਰਟ ਜਦੋਂ ਤਾਂ ਨਹੀਂ ਉਦੋਂ ਕਰ ਹਾਂ ਰੋਕ ਬਾਈ ਚੱਲ ਬਾਈ ਚੱਲ ਸਟਾਰਟ ਚੱਲ ਬਾਈ ਆ ਲਾਣਾ ਨਹੀਂ ਸੀ ਮੈਂ ਕਹਿੰਦਾ ਲਾਇਆ ਲੁੱਟਿਆ ਹੀ ਆ ਚੜਾ ਦੇ ਮੈਂ ਵੀ ਐਵੇਂ ਚੜਾਇਆ ਸੀ ਦਿਨ ਪੁੱਲ ਕੇ ਬਾਈ ਮੇਰੇ ਖਿਆਲ ਨਾਲ ਤੂੰ ਬਾਈ ਰਹਿਣ ਦੇ ਮੈਂ ਕਹਿੰਦਾ ਇੱਕ ਬੰਦਾ ਹੀ ਕਰੇ ਥੋੜਾ ਜਿਹਾ ਪਿੱਛੇ ਹੋ ਕੇ ਖੜ ਜਾ ਪਿੱਛੇ ਹੋ ਜਾ ਦੋਨੇ ਹੱਥਾਂ ਨਾਲ ਬਾਈ ਪਟਾ ਲੈ ਜਾਣਾ ਤੇਰਾ ਇਧਰੋਂ ਪਟਾ ਲੈਂਦਾ ਹਾਂ ਇਧਰੋਂ ਪਟਾ ਲੈਂਦਾ ਰੇੜੀ ਦੀ ਲਾਈਨ ਨਹੀਂ ਸਿੱਧੀ ਹੈਗੀ ਪਹਿਲਾਂ ਇੱਕ ਵਾਰੀ ਲਾਈਨ ਸਿੱਧੀ ਕਰ ਲਓ ਨਹੀਂ ਨਿਕਲਣਾ ਪਟਾ ਖਿੱਚ ਬੰਦ ਕਰ ਦਿਓ ਬਸ ਜਿਹੜਾ ਪੂਰਾ ਨਹੀਂ ਹੈ ਬੈਕ ਹੋ ਗਿਆ ਹੋ ਜਾਂਦਾ ਅੱਗੇ ਵੀ 2-3 ਵਾਰੀ ਇਦਾਂ ਹੀ ਹੋਈ ਆ ਪਿੱਛੇ ਨੂੰ ਹੋ ਓਕੇ ਹੋ ਰਿਹਾ ਵੀ ਯਾਰ ਨਾ ਮਾਮੂ ਜੀ ਯਾਰ ਲੈਣ ਜਿਹੜੀ ਆ ਨਾ ਇਹ ਮੈਨੂੰ ਪਿੰਗੀ ਲੱਗਦੀ ਜੇ ਉਹ ਬੈਕ ਮਾਰ ਟੱਚ ਦੱਬ ਲੈ ਦਸਤੀ ਹਾਂ ਜੇ ਬੈਕ ਮਾਰਿਆ ਟੱਚ ਥੱਲੇ ਨੂੰ ਦੱਬਦੀ ਜਦ ਮੈਂ ਕਹਣਾ ਉਦੋਂ ਛੱਡੇ ਛੱਡ ਭਾਈ ਤੂੰ ਚੱਲ ਜਾ ਨਾ काम रहा कोशिश ना कर पीछे ना ठंड लगे यार ना रे संबंधी रे खुली छाड़ दे बस नाड़ा फुले नहीं पूरी यार यार शादी ते ना ना साइड तो भी घूमियो ते कोल भी जाईया अच्छा पता दूध रिक्शा ਦਾ ਫੋਨ ਕਰ ਜਾ ਜਦ ਮੈਂ ਕਹਣਾ ਨਾ ਉਦੋਂ ਛੱਡੀ ਬਾਈ ਚੱਲ ਯਾਰ ਚੱਕਰ ਬਾਵਾ ਹੋ ਜਾ ਛੱਡ